ਕਿੰਨਾ ਕਬਾੜ ਖੜਾ ਹੋ ਤੇ ਕਿੱਥੇ ਫਸ ਗਏ ਸੇ ਕੰਮ ਦਾ ਜਲਦੀ ਤੇਰਾ ਫੋਨ ਵੱਜ ਜਾਣਾ ਸ਼ਹਿਰ ਜੋ ਕੰਮ ਨਿਬੇੜ ਕੇ ਨਾ ਫੋਨ ਆ ਗਿਆ ਇੱਕ ਮਿੰਟ ਹੈਲੋ ਬਸ ਵਧੀਆ ਅੱਛਾ ਠੀਕ ਆ ਬੜਾ ਮਾੜਾ ਹੋਇਆ ਚੱਲ ਠੀਕ ਆ ਮੈਂ ਆਉਂਦਾ ਹੁਣੇ ਪੰਜ ਮਿੰਟ ਤੂੰ ਪਹੁੰਚਿਆ ਬਸ ਪਾਪਾ ਮੇਰਾ ਦੋਸਤ ਹੈ ਨਾ ਰੈਸਟੋਰੈਂਟ ਦਾ ਹੋ ਗਿਆ ਮੈਨੂੰ ਜਾਣਾ ਪੈਣਾ ਐਮਰਜੈਂਸੀ ਹੁਣ ਪੈਸੇ ਕਿਆ ਪੈਸੇ ਦਾ ਥੋੜ੍ਹੇ ਸਿਵਲ ਲੋੜ ਪੈ ਜਾਂਦੀ ਹੈ ਥੋੜ੍ਹੇ ਬਹੁਤ ਜਿੰਨੇ ਕਰਦੀਆਂ ਨਾ ਨਾ ਬਸ ਮੇਰੇ ਸਾਲੇ ਦਾ ਐਕਸੀਡੈਂਟ ਦਾ ਬਹਾਨਾ ਬਣਾ ਕੇ ਗਿਆ ਲੱਗਦਾ ਚੱਲ ਇਹਦਾ ਪਿੱਛਾ ਕਰਦੇ ਹਾਂ ਦੇਖਦੇ ਹਾਂ ਕਿਹੜੇ ਲੱਛਣ ਕਰਦਾ ਹਾਂ ਬੋਲੇ ਆਇਆ ਨਹੀਂ ਹੈਗਾ ਆਜੂਗਾ ਹੋਰ ਫਿਰ ਬਾਪੂ ਨਾਲ ਖੇਤਾਂ ਦੇ ਕੰਮ ਕਰ ਰਿਹਾ ਸੀ ਫੋਨ ਆਇਆ ਮੈਂ ਤਾਂ ਕਹਿ ਕੇ ਆ ਮੈਂ ਮੇਰੇ ਦੋਸਤ ਦਾ ਐਕਸੀਡੈਂਟ ਹੋ ਗਿਆ ਗੱਲ ਯਾਰ ਇਹਦਾ ਮੰਗੀ ਕਰੀਏ ਜੀ ਪਾਰਟੀ ਉਹਨੇ ਪਾਰਟੀ ਕਰੀਏ ਜੀ ਮੈਂ ਤਾਂ ਕਿਹਾ ਮੈਂ ਤਾਂ ਸਿਆਪ ਹਸਪਤਾਲ ਜਾਣਾ ਪੈਣਾ ਹੁਣ ਤੱਕ ਵੀ ਆਉਂਦੇ ਰਾਤ ਤੱਕ ਉਹ ਕਹਿੰਦਾ ਚੱਲ ਠੀਕ ਆ ਫਿਰ ਖੁੱਲੇ ਨੱਚਾਂ ਨੱਚੋ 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 ਆਓ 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 ਅੱਛਾ ਤੇਰਾ ਐਕਸੀਡੈਂਟ ਹੋਇਆ ਸੀ ਹੈ ਆਜੋ ਦੁਖੀ ਕਰਤਾ ਮੈਨੂੰ ਫਿਰ ਮੈਂ